Chardikla Time TV। ਸਤਿ ਸ਼੍ਰੀ ਅਕਾਲ ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਲਾਜ਼ਮੀ ਵੈਕਸੀਨੇਸ਼ਨ ਤੇ ਹੋਰ ਮੰਗਾਂ ਨੂੰ ਲੈ ਕੇ ਚੱਲ ਰਿਹਾ ਵਿਰੋਧ ਪ੍ਰਦਰਸ਼ਨ ਅਜੇ ਵੀ ਜਾਰੀ। ਫਰੀडम ਕਾਫਲੇ ਦੇ ਆਗੂਆਂ ਵੱਲੋਂ ਕੀਤੀ ਗਈ ਮੀਡੀਆ ਦੇ ਨਾਲ ਗੱਲਬਾਤ। ਟਰੱਕਰਸ ਦੇ ਮੁਜ਼ਾਹਰੇ ਨਾਲ ਸਿੱਝਣ ਲਈ ਫੌਜ ਤਾਇਨਾਤ ਕਰਨ ਦੀਆਂ ਰਿਪੋਰਟਾਂ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੀਤਾ ਖਾਰਜ। ਕਿਹਾ ਆਰਸੀਐਮਪੀ ਤੇ ਖੂਫੀਆ ਸੇਵਾਵਾਂ ਰਾਹੀਂ ਮਦਦ ਕਰਵਾਈ ਜਾ ਰਹੀ ਹੈ ਮੁਹੱਈਆ। ਸੀਰੀਆ 'ਚ ਅਮਰੀਕੀ ਹਮਲੇ 'ਚ ਮਾਰੇ ਗਏ ਇਸਲਾਮਿਕ ਸਟੇਟ ਸਮੂਹ ਦਾ ਮੁਖੀ 6 ਬੱਚਿਆਂ ਤੇ 4 ਮਹਿਲਾਵਾਂ ਸਮੇਤ 13 ਲੋਕਾਂ ਦੀ ਹੋਈ ਮੌਤ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਓਟਾਵਾ ਵਿੱਚ ਲਾਜ਼ਮੀ ਵੈਕਸੀਨੇਸ਼ਨ ਤੇ ਹੋਰ ਮੰਗਾਂ ਨੂੰ ਲੈ ਕੇ ਚੱਲ ਰਿਹਾ ਵਿਰੋਧ ਪ੍ਰਦਰਸ਼ਨ ਅਜੇ ਵੀ ਜਾਰੀ ਹੈ। ਇਸ ਦੌਰਾਨ ਫਰੀडम ਕਾਫਲੇ ਦੇ ਆਗੂਆਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਕੈਨੇਡਾ ਵਿਆਪੀ ਵਿਰੋਧ ਪ੍ਰਦਰਸ਼ਨਾਂ ਦੇ ਮੁੱਖ ਪ੍ਰਬੰਧਕਾਂ ਵਿੱਚੋਂ ਇੱਕ ਤਾਮਾਰਾ ਲੀਚ ਨੇ ਮੀਡੀਆ ਨੂੰ ਦੱਸਿਆ ਕਿ ਓਟਾਵਾ ਵਿੱਚ ਵਿਰੋਧ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰਦਰਸ਼ਨਕਾਰੀਆਂ ਨੂੰ ਪੂਰੇ ਕੈਨੇਡਾ ਵਿੱਚ ਕੋਵਿਡ-19 ਦੇ ਸਾਰੇ ਹੁਕਮਾਂ ਤੇ ਪਾਬੰਦੀਆਂ ਨੂੰ ਖਤਮ ਕਰਨ ਲਈ ਸਰਕਾਰ ਦੀ ਕੋਈ ਸਪਸ਼ਟ ਯੋਜਨਾ ਨਹੀਂ ਦਿਖਾਈ ਦਿੰਦੀ। We are here out of love for our families, our communities, and our nation. These past 2 years, the COVID mandates have divided us. This protest began because of the federal government's restrictions on trucker freedoms. Our movement has grown in Canada and across the world because common people are tired of the mandates and restrictions in their lives that now seem to be doing more harm than good. As of today, Sweden, Denmark, UK, Norway, Finland, Ireland, and Switzerland have removed all COVID mandates and restrictions. We are therefore calling on all levels of government in Canada to end all COVID mandates and restrictions. We will continue our protest until we see a clear plan for their elimination. Premier Scott Moe of Saskatchewan has taken leadership in Canada in ending restrictions and mandates in that province. Hopefully, these words will turn into long-lasting action. ਓਟਾਵਾ ਵਿੱਚ ਚੱਲ ਰਹੇ ਟਰੱਕਰਸ ਦੇ ਮੁਜ਼ਾਹਰੇ ਨਾਲ ਸਿੱਝਣ ਲਈ ਫੌਜ ਤਾਇਨਾਤ ਕਰਨ ਦੀਆਂ ਮਿਲ ਰਹੀਆਂ ਰਿਪੋਰਟਾਂ ਨੂੰ ਖਾਰਜ ਕਰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਅਜਿਹਾ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਫੌਜੀ ਟੁਕੜੀਆਂ ਭੇਜਣ ਦਾ ਉਹਨਾਂ ਦਾ ਕੋਈ ਇਰਾਦਾ ਨਹੀਂ ਹੈ। ਟਰੂਡੋ ਨੇ ਆਖਿਆ ਕਿ ਕਿਸੇ ਵੀ ਕਾਰਨ ਕਰਕੇ ਫੈਡਰਲ ਸਰਕਾਰ ਨੂੰ ਇਸ ਤਰ੍ਹਾਂ ਦੀ ਬੇਨਤੀ ਨਹੀਂ ਕੀਤੀ ਗਈ। ਉਹਨਾਂ ਆਖਿਆ ਕਿ ਓਟਾਵਾ ਸਿਟੀ ਜਾਂ ਓਨਟਾਰੀਓ ਵੱਲੋਂ ਇਸ ਤਰ੍ਹਾਂ ਦੇ ਸਹਿਯੋਗ ਦੀ ਬੇਨਤੀ ਉਤੇ ਵਿਚਾਰ ਕੀਤਾ ਜਾਵੇਗਾ। ਉਹਨਾਂ ਆਖਿਆ ਕਿ ਲੋਕਲ ਅਧਿਕਾਰ ਖੇਤਰ ਵਿੱਚ ਦਖਲ ਦੇਣ ਲਈ ਸੰਵਿਧਾਨਿਕ ਨਿਯਮ ਨੇ ਤੇ ਇਸੇ ਲਈ ਸਭ ਤੋਂ ਪਹਿਲਾਂ ਆਰਸੀਐਮਪੀ ਤੇ ਖੂਫੀਆ ਸੇਵਾਵਾਂ ਰਾਹੀਂ ਮਦਦ ਮੁਹੱਈਆ ਕਰਵਾਈ ਜਾ ਰਹੀ ਹੈ। To support the police of jurisdiction, support the City of Ottawa and the Government of Ontario. We will, of course, look at any formal requests they send us. But in our preoccupation remains being there for the citizens of Ottawa, the neighborhoods that have been significantly disrupted by these protests and by these protesters, people going to school, people going to work, small business owners being harassed for wearing masks, being faced with hateful rhetoric. As a federal government, the RCMP has been there to provide support to the police of jurisdiction, the Ottawa police, and of course we will be there to respond to any formal requests from either the city or the province. ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਕਿ ਸੀਰੀਆ 'ਚ ਦੇਰ ਰਾਤ ਅਮਰੀਕੀ ਵਿਸ਼ੇਸ਼ ਬਲਾਂ ਦੇ ਹਮਲਿਆਂ ਵਿੱਚ ਇਸਲਾਮਿਕ ਸਟੇਟ ਸਮੂਹ ਦਾ ਮੁਖੀ ਮਾਰਿਆ ਗਿਆ। ਹਮਲੇ 'ਚ ਅਲ ਕੁਰੈਸ਼ੀ ਨੂੰ ਨਿਸ਼ਾਨਾ ਬਣਾਇਆ ਗਿਆ ਜਿਸ ਨੇ ਬਗਦਾਦੀ ਦੇ ਇਸੇ ਇਲਾਕੇ 'ਚ ਅਮਰੀਕੀ ਹਮਲੇ 'ਚ ਮਾਰੇ ਜਾਣ ਤੋਂ ਬਾਅਦ 31 ਅਕਤੂਬਰ 2019 ਨੂੰ ਅੱਤਵਾਦੀ ਸੰਗਠਨ ਦੀ ਬਾਗਡੋਰ ਸੰਭਾਲੀ ਸੀ। ਇੱਕ ਅਮਰੀਕੀ ਅਧਿਕਾਰੀ ਨੇ ਦੱਸਿਆ ਕਿ ਅਮਰੀਕੀ ਫੌਜੀਆਂ ਦੇ ਪਹੁੰਚਣ ਤੇ ਜਿਸ ਤਰ੍ਹਾਂ ਬਗਦਾਦੀ ਨੇ ਇੱਕ ਬੰਬ ਧਮਾਕਾ ਕਰ ਖੁਦ ਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਮਾਰ ਦਿੱਤਾ ਸੀ, ਉਸੇ ਤਰ੍ਹਾਂ ਅਲ ਕੁਰੈਸ਼ੀ ਦੀ ਮੌਤ ਹੋਈ ਹੈ। ਪ੍ਰਾਪਤ ਜਾਣਕਾਰੀ ਮੁਤਾਬਿਕ 6 ਬੱਚਿਆਂ ਤੇ 4 ਮਹਿਲਾਵਾਂ ਸਮੇਤ 13 ਲੋਕ ਮਾਰੇ ਗਏ ਨੇ। ਬਾਈਡਨ ਨੇ ਇੱਕ ਬਿਆਨ 'ਚ ਕਿਹਾ ਕਿ ਉਹਨਾਂ ਨੇ ਅਮਰੀਕੀ ਲੋਕਾਂ ਤੇ ਆਪਣੇ ਸਹਿਯੋਗੀਆਂ ਦੀ ਸੁਰੱਖਿਆ ਕਰਨ ਅਤੇ ਵਿਸ਼ਵ ਨੂੰ ਇੱਕ ਸੁਰੱਖਿਅਤ ਸਥਾਨ ਬਣਾਉਣ ਲਈ ਇਸ ਹਮਲੇ ਦਾ ਹੁਕਮ ਦਿੱਤਾ ਸੀ। Knowing that this terrorist had chosen to surround himself with families, including children, we made a choice to pursue a special forces raid at a much greater risk than to our own people, rather than targeting him with an airstrike. We made this choice to minimize civilian casualties. Our team is still compiling the report, but we do know
that as our troops approached to capture the terrorist, in a final act of desperate cowardness, he, with no regard to the lives of his own family or others in the building, he chose to blow himself up, not just to the vest, but to blow up that third floor, rather than face justice for the crimes he has committed, taking several members of his family with him, just as his predecessor did. ਪਿਛਲੇ ਹਫਤੇ ਅਸੀਂ ਤੁਹਾਨੂੰ ਚਿੰਤਪੁਰਨੀ ਮੰਦਿਰ ਵਿੱਚ ਹੋਈ ਚੋਰੀ ਦੀ ਵਾਰਦਾਤ ਤੋਂ ਜਾਣੂ ਕਰਵਾਇਆ ਸੀ। ਹੁਣ ਇੱਕ ਹੋਰ ਚੋਰੀ ਦੀ ਵਾਰਦਾਤ ਹਿੰਦੂ ਹੈਰੀਟੇਜ ਸੈਂਟਰ ਵਿਖੇ ਵਾਪਰੀ ਹੈ, ਜਿਸ ਵਿੱਚ ਨਕਦੀ ਚੋਰੀ ਹੋਈ ਹੈ। ਮੰਦਿਰ ਦੇ ਬੁਲਾਰੇ ਮੁਤਾਬਿਕ ਅਜਿਹੀਆਂ ਘਟਨਾਵਾਂ ਨਾਲ ਸ਼ਰਧਾਲੂਆਂ ਦੀ ਮਾਨਸਿਕ ਸਿਹਤ ਤੇ ਤਾਂ ਬੁਰਾ ਅਸਰ ਪੈਂਦਾ ਹੀ ਹੈ, ਸਗੋਂ ਸਮਾਜ ਦੀਆਂ ਕੁਰੀਤੀਆਂ ਵੀ ਉਜਾਗਰ ਹੁੰਦੀਆਂ ਨੇ। निंदनीय कार्य है ये शनिवार सैटरडे नाइट और संडे की मॉर्निंग, और ये रात को लगभग 2 बजे के आसपास कोई आदमी आए और जो हमें सीसी कैमरे से सारी इंफॉर्मेशन मिली, अंदर घुस रहा एक व्यक्ति और वहां से फिर उसने अंदर से दीवार तोड़ी, फिर उसने वहां से छलांग लगा के फिर नीचे बेसमेंट में गया। पंडित जेडे 5:30 साढ़े 5 उत्थे सुते सीगे ते वो 5:15 ਵਜੇ ਆਏ ਤੇ ਉੱਪਰੋਂ ਉਤਰ ਕੇ ਤਾਂ ਉਹਨੇ ਦੇਖਿਆ ਪੌੜੀਆਂ ਤੇ ਜਿਹੜਾ ਡੋਨੇਸ਼ਨ ਬਾਕਸ ਖੋਲ ਕੇ ਉਹਦਾ ਲੱਕੜੀ ਦਾ ਸੀਗਾ ਤੇ ਇੱਕ ਬਾਕਸ ਉਹਨਾਂ ਦੂਜਾ, ਫਿਰ ਉਹਨੇ ਇੱਕਦਮ ਇਮੀਡੀਏਟਲੀ ਮੈਨੂੰ ਫੋਨ ਕੀਤਾ ਸਵੇਰੇ ਕਿ ਸ਼ਾਸਤਰੀ ਜੀ ਦਾ ਹੋ ਗਿਆ। ਮੈਨੂੰ ਵੀ ਬੜਾ ਸ਼ੌਕ ਲੱਗਾ ਕਿ ਮੈਨੂੰ ਇੱਥੇ 35-36 ਸਾਲ ਹੋ ਗਏ ਕੈਨੇਡਾ ਚ ਰਹਿੰਦੇ, ਮੇਰਾ ਜ਼ਿੰਦਗੀ ਅੱਜ ਤੱਕ ਦੇ ਇੱਕ ਪੈਨ ਵੀ ਨਹੀਂ ਗਿਆ। ਰਾਜ ਪਰਮਾਤਮਾ ਦੀ ਕਿਰਪਾ ਨਾਲ ਕਦੇ ਵੀ ਕੋਈ ਚੋਰੀ ਨਹੀਂ, ਕਦੇ ਮੈਂ ਸੁਣਿਆ ਨਹੀਂ ਤੇ ਇਦਾਂ ਜਿਹਾ। ਕੈਨੇਡਾ ਵਿੱਚ ਇਮੀਗ੍ਰੇਸ਼ਨ ਲੈਣ ਲਈ ਇਮੀਗ੍ਰੇਸ਼ਨ ਫਾਈਲ ਦੇ ਬੈਕਲੌਗ ਕਾਰਨ ਇੰਟਰਨੈਸ਼ਨਲ ਸਟੂਡੈਂਟਸ ਅਤੇ ਵਰਕਿੰਗ ਪ੍ਰੋਫੈਸ਼ਨਲਜ਼ ਨੂੰ ਕਾਫੀ ਸਮੱਸਿਆਵਾਂ ਆ ਰਹੀਆਂ ਨੇ। ਇਸ ਮਾਮਲੇ ਨੂੰ ਦੇਖਦਿਆਂ ਇਮੀਗ੍ਰੇਸ਼ਨ ਮੰਤਰੀ ਵੱਲੋਂ ਫਾਈਲ ਪ੍ਰੋਸੈਸਿੰਗ ਸਿਸਟਮ ਵਿੱਚ ਤਬਦੀਲੀਆਂ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਬਰੈਂਪਟਨ ਨਾਰਥ ਤੋਂ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ ਵੱਲੋਂ ਇਮੀਗ੍ਰੇਸ਼ਨ ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ ਲਈ ਤੇਜ਼ ਪ੍ਰੋਸੈਸਿੰਗ ਟਾਈਮ ਅਤੇ ਕਲਾਇੰਟ ਨੂੰ ਦਿੱਤੇ ਜਾਣ ਵਾਲੇ ਬਿਹਤਰ ਸਹਿਯੋਗ ਦੀ ਪੈਰਵੀ ਕੀਤੀ ਜਾ ਰਹੀ ਹੈ। To tackle a lot of that, improve the system from even before, but especially ਜਿਹੜੇ shortcomings ਇਸ system ਦੇ ਵਿੱਚ ਸੀਗੇ COVID ਦੇ ਦੌਰਾਨ, we want to make sure ਵੀ ਮੁੜ ਕੇ ਜੇ ਇਸ ਤਰ੍ਹਾਂ ਦਾ situation ਦੁਬਾਰਾ ਆਉਂਦੀ ਹੈਗੀ ਆ ਵੀ ਉਹ problems ਦੇ ਵਿੱਚ ਵੀ ਆਪਾਂ ਨੂੰ ਫਿਰ ਦੁਬਾਰਾ ਨਹੀਂ ਗੁਜ਼ਰਨਾ ਪੈਣਾ ਹੈਗਾ, because our system will be COVID or pandemic। You talk about any application, ਉਹਨੂੰ prolong ਕੀਤਾ ਜਾ ਰਿਹਾ, ਉਸ ਉੱਤੇ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ, ਜਿਹਦੇ ਕਰਕੇ ਫੈਮਲੀਜ਼ ਵੀ ਇੱਕ ਦੂਜੇ ਤੋਂ ਦੂਰ ਰਹਿ ਰਹੀਆਂ ਨੇ। ਜਿਹੜੇ ਸਟੂਡੈਂਟਸ ਨੇ ਉਹਨਾਂ ਦੀ ਵੀ ਫਿਊਚਰ ਜਿਹੜਾ ਆ ਉਹ ਕੁਐਸਚਨੇਬਲ ਹੋਇਆ ਹੈ ਕਿ ਉਹਨਾਂ ਨੇ ਅੱਗੇ ਕਰੀਅਰ 'ਚ ਕਰਨਾ ਕੀ ਹੈਗਾ ਆ। ਸੋ ਦਿਸ ਇਜ਼ ਅ ਗੁੱਡ ਇਨੀਸ਼ੀਏਟਿਵ। ਇਹ ਅਜੇ ਡਿਪੈਂਡ ਕਰਦਾ ਹੈ ਕਿ ਉਹ $85 ਮਿਲੀਅਨ ਨੂੰ ਕਿਸ ਤਰੀਕੇ ਦੇ ਨਾਲ ਲਗਾਉਣਗੇ, ਕਿਉਂਕਿ ਅਗਰ ਤੁਹਾਨੂੰ ਯਾਦ ਹੋਵੇ ਤਾਂ ਪਿਛਲੇ ਸਾਲ ਵੀ ਇਹ ਗੱਲ ਕਹੀ ਗਈ ਸੀਗੀ ਕਿ ਜਿਹੜੀਆਂ ਪ੍ਰੋਸੈਸਿੰਗ ਟਾਈਮ ਨੇ ਉਹਨਾਂ ਤੇ ਕੰਮ ਕੀਤਾ ਜਾਊਗਾ, ਉਹਨੂੰ ਤੇਜ਼ ਕੀਤਾ ਜਾਏਗਾ, ਬਟ ਕੁਝ ਖਾਸ ਦੇਖਣ ਨੂੰ ਨਹੀਂ ਮਿਲਿਆ। ਇਸੇ ਅਨਾਉਂਸਮੈਂਟ ਤੋਂ ਪਹਿਲਾਂ ਆਲਰੇਡੀ ਹਾਇਰਿੰਗ ਸ਼ੁਰੂ ਹੋ ਗਈ ਸੀਗੀ ਸੋ ਦੈਟ ਅਸੀਂ ਆਪਣੇ ਸਟਾਫ ਨੂੰ ਇਨਕਰੀਜ਼ ਕਰ ਪਾਈਏ, ਐਂਡ ਕੁਝ 500 ਬੰਦੇ ਹਾਇਰ ਕੀਤੇ ਗਏ ਹੈਗੇ ਨੇ ਸੋ ਦੈਟ ਇਹ ਪ੍ਰੋਸੈਸਿੰਗ ਆ ਜਿਹੜੀ ਇਹ ਸਪੀਡ ਅਪ ਕੀਤੀ ਜਾਵੇ। ਸੋ ਆਈ ਵੁੱਡ ਸੇ ਥਿੰਗਸ ਵਰ ਗੋਇੰਗ ਵੈਰੀ ਵੈਲ, ਬਟ there was a delay in this time and it's understandable, but us delay ਨੂੰ ਅਸੀਂ ਹੁਣ figure out ਕਰ ਰਹੇ ਹੈਗੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਿਸ ਤਰ੍ਹਾਂ improve ਕਰਨਾ, ਕਿਉਂਕਿ ਬਹੁਤ challenges ਆ ਰਹੇ ਨੇ ਆਪਣੀ economy ਨੂੰ ਇਸ ਦੇ ਕਰਕੇ, and personal lives ਜਿਹੜੀਆਂ ਹੈਗੀਆਂ ਨੇ ਲੋਕਾਂ ਦੀਆਂ ਉਹਦੇ ਵਿੱਚ ਵੀ ਬਹੁਤ ਉਹਨਾਂ ਨੂੰ challenges ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਓਨਟਾਰੀਓ ਦੇ ਚੀਫ ਮੈਡੀਕਲ ਅਫਸਰ ਡਾਕਟਰ ਕਿਰਨ ਮੂਰ ਦਾ ਕਹਿਣਾ ਹੈ ਕਿ ਸੂਬੇ ਨੂੰ ਆਉਣ ਵਾਲੇ ਮਹੀਨਿਆਂ ਵਿੱਚ ਵੈਕਸੀਨ ਪਾਸਪੋਰਟਾਂ ਦਾ ਮੁੜ ਤੋਂ ਮੁਲਾਂਕਣ ਕਰਨ ਦੀ ਲੋੜ ਹੈ। ਸੂਬੇ ਦੇ ਉੱਘੇ ਡਾਕਟਰ ਨੇ ਓਮਿਕਰੋਨ ਵੇਰੀਐਂਟ ਦੇ ਸੰਪਰਕ ਵਿੱਚ ਆਉਣ ਤੋਂ ਸੰਭਾਵੀ ਪ੍ਰਤੀਰੋਧਕਤਾ ਬਾਰੇ ਆਪਣੇ ਵਿਚਾਰ ਵੀ ਪੇਸ਼ ਕੀਤੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਮਿਊਨੋਲੋਜਿਸਟ ਕਹਿੰਦੇ ਨੇ ਕਿ ਓਮਿਕਰੋਨ ਨਾਲ ਸੰਕਰਮਿਤ ਹੋਣ ਤੋਂ ਬਾਅਦ ਵੀ ਇੱਕ ਬੂਸਟਰ ਸ਼ਾਟ ਵਾਇਰਸ ਤੋਂ ਸੁਰੱਖਿਆ ਵਿੱਚ ਵਾਧਾ ਕਰਦਾ ਹੈ। While the coming weeks will continue to be difficult for our hospital system, the number of hospitalizations is currently stable, and given current trends, we are more confident in our ability to ensure capacity across the province so that all Ontarians can get care at the right time and at the right place. It appears with Omicron, if you get natural immunity, so you're not vaccinated and you get infected by Omicron, you do have some immunity against further reinfection, but there is significantly a risk for reinfection from Omicron over time. So we're not confident in how long that duration of immunity is from natural exposure yet. It's still early days. We have heard from our immunologist partners that if you have had natural infection and you get an mRNA booster vaccine, that significantly adds to your level of protection and
length of protection against Omicron. So it has been the recommendation from the National Advisory Committee to get immunized with an mRNA vaccine, even if you've had natural exposure, given that it provides longer and stronger and more beneficial protection against. ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਯੂਰਪ ਵਿੱਚ ਹੋਰ ਜ਼ਿਆਦਾ ਫੌਜੀ ਭੇਜਣ ਦਾ ਫੈਸਲਾ ਲਿਆ। ਬਾਈਡਨ ਨੇ ਪੋਲੈਂਡ ਤੇ ਜਰਮਨੀ ਵਿੱਚ 2000 ਅਮਰੀਕੀ ਫੌਜੀਆਂ ਨੂੰ ਤਾਇਨਾਤ ਕਰਨ ਦਾ ਹੁਕਮ ਦਿੱਤਾ ਹੈ ਤੇ ਜਰਮਨੀ ਤੋਂ ਰੋਮਾਨੀਆ ਵਿੱਚ 1000 ਹੋਰ ਫੌਜੀ ਟ੍ਰਾਂਸਫਰ ਕੀਤੇ ਜਾ ਰਹੇ ਨੇ। ਅਜਿਹਾ ਕਰਕੇ ਬਾਈਡਨ ਯੂਕਰੇਨ ਤੇ ਰੂਸ ਦੇ ਫੌਜੀ ਹਮਲੇ ਦੀ ਸ਼ੰਕਾ ਵਿਚਾਲੇ ਨਾਟੋ ਦੇ ਪੂਰਬੀ ਹਿੱਸੇ ਤੇ ਆਪਣੇ ਸਹਿਯੋਗੀਆਂ ਪ੍ਰਤੀ ਅਮਰੀਕੀ ਵਚਨਬੱਧਤਾ ਪ੍ਰਦਰਸ਼ਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਰੂਸ ਨੇ ਇਸ ਕਦਮ ਤੇ ਇਤਰਾਜ਼ ਪ੍ਰਗਟਾਉਂਦੇ ਹੋਏ ਇਸ ਤਾਇਨਾਤੀ ਨੂੰ ਬੇਬੁਨਿਆਦ ਤੇ ਵਿਨਾਸ਼ਕਾਰੀ ਦੱਸਿਆ। As part of this commitment and to be prepared for a range of contingencies, the United States will soon move additional forces to Romania, Poland, and Germany. I want to be very clear about something. These are not permanent moves. They are moves designed to respond to the current security environment. Moreover, these forces are not going to fight in Ukraine. They are going to ensure the robust defense of our NATO allies. 1,000 soldiers that are currently based in Germany will reposition to Romania in the coming days. Now, this is a Stryker squadron, a mounted cavalry unit that's designed to deploy in short order and to move quickly once in place. And they will augment the some 900 U.S. forces that are currently in Romania. Now, this force is designed to deter aggression and enhance our defensive capabilities in frontline allied states. And we expect them, as I said, to move in coming days. And again, I want to stress that this move is coming at the express invitation of the Romanian government. ओंटारियो सरकार वालों आख्या जा रहा है कि जो मुड़ सत्ता विच आउंदे ने तां ਉਹ ਰਿਟੇਲ ਗਿਗ ਇਕਨੋਮੀ ਹਸਪਿਟੈਲਿਟੀ ਤੇ ਬਿਨਾ ਕਵਰੇਜ ਦੇ ਵੱਖ-ਵੱਖ ਨੌਕਰੀਆਂ ਕਰਨ ਵਾਲੇ ਵਰਕਰਸ ਨੂੰ ਪੋਰਟੇਬਲ ਹੈਲਥ ਤੇ ਵੈਲਨੈਸ ਬੈਨੀਫਿਟ ਦੇਣਗੇ। ਲੇਬਰ ਮੰਤਰੀ ਮੌਂਟੀ ਮੈਕਨੌਟਨ ਨੇ 9 ਦਸੰਬਰ ਨੂੰ ਐਲਾਨ ਕੀਤਾ ਸੀ ਕਿ ਸਰਕਾਰ ਇਸ ਤਰ੍ਹਾਂ ਦੀ ਯੋਜਨਾ ਬਣਾ ਰਹੀ ਸੀ ਤੇ ਹੁਣ ਉਹ ਇਸ ਯੋਜਨਾ ਨਾਲ ਅੱਗੇ ਵਧਣਾ ਚਾਹੁੰਦੇ ਨੇ। ਹਾਲਾਂਕਿ ਇਸ ਸੰਬੰਧੀ ਵੇਰਵੇ 2 ਜੂਨ ਨੂੰ ਹੋਣ ਵਾਲੀ ਅਗਲੀਆਂ ਪ੍ਰੋਵਿੰਸ਼ੀਅਲ ਚੋਣਾਂ ਤੋਂ ਪਹਿਲਾਂ ਹਾਸਲ ਨਹੀਂ ਹੋ ਸਕਣਗੇ। ਹਾਲਾਂਕਿ ਲੇਬਰ ਮੰਤਰੀ ਇਹ ਨਹੀਂ ਦੱਸ ਸਕੇ ਕਿ ਇਸ ਪ੍ਰੋਗਰਾਮ ਨੂੰ ਫੰਡ ਕਿਸ ਤਰ੍ਹਾਂ ਕੀਤਾ ਜਾਵੇਗਾ ਜਾਂ ਫਿਰ ਟੈਕਸ ਦਾ ਤਾਵਾ ਇੰਪਲੋਇਜ਼ ਤੇ ਇੰਪਲੋਇਜ਼ ਉਤੇ ਇਸ ਦਾ ਕਿੰਨਾ ਕੁ ਬੋਝ ਪਵੇਗਾ। ਗੁਰਦੁਆਰਾ ਸਿੰਘ ਸਭਾ ਅਮਰੀਕਾ ਵਿਖੇ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਜਿਸ ਦੌਰਾਨ ਛੋਟੇ ਬੱਚਿਆਂ ਨੇ ਕਵਿਤਾਵਾਂ ਪੜ੍ਹੀਆਂ, ਜਿਸ ਵਿੱਚ ਦਿਲਪ੍ਰੀਤ ਸਿੰਘ, ਵੰਸ਼ ਸਿੰਘ, ਵਰਦਾਨ ਸਿੰਘ, ਰਮਨ ਕੌਰ ਨੇ ਕਵਿਤਾ ਪੇਸ਼ ਕੀਤੀ। ਇਸ ਮੌਕੇ ਧਾਰਮਿਕ ਦੀਵਾਨ ਵੀ ਸਜਾਏ ਗਏ। ਇਸ ਮੌਕੇ ਤੇ ਪ੍ਰਧਾਨ ਜਸਵਿੰਦਰ ਸਿੰਘ ਜੱਸੀ, ਸੈਕਟਰੀ ਨਿਰਮਲ ਸਿੰਘ, ਬਲਵਿੰਦਰ ਸਿੰਘ, ਸਤਨਾਮ ਸਿੰਘ, ਗੁਰਬਚਨ ਸਿੰਘ, ਨਿਕੇਤਨ ਕੁਮਾਰ ਤੇ ਹੋਰ ਸੰਗਤ ਮੌਜੂਦ ਰਹੀ। ਸਾਧ ਸੰਗਤ ਨੂੰ, ਸਾਰੇ ਜਗਤ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਵਾਹਿਗੁਰੂ ਇਦਾਂ ਚੜ੍ਹਦੀ ਕਲਾ 'ਚ ਰੱਖੇ ਤੇ ਸਾਧ ਸੰਗਤ ਆਪਣੇ ਤੂੰ ਸਿਲਵਸ ਗੁਰਦਾ ਤੂੰ ਸਾਡੀ ਸੇਵਾ ਲੈਂਦੇ ਰਹੇ ਮਹਾਰਾਜ। ਫਿਲਹਾਲ ਵਰਲਡ ਪੰਜਾਬੀ ਨਿਊਜ਼ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਧੰਨਵਾਦ।